ਹੈਲੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਜਾਓ ਅੱਜ ਤੁਹਾਨੂੰ ਦਿਖਾਉਂਦੇ ਆ ਬੱਦਲਬਾਈ, ਮੌਸਮ ਖਰਾਬ ਹੋਇਆ, ਬਿਜਲੀ ਲਸ਼ਕਦੀ ਆ, ਹਨੇਰੀ ਵੀ ਬਹੁਤ ਚੱਲਦੀ ਆ। ਪਲੀਜ਼ ਸਾਰੇ ਜਣੇ ਸਾਡਾ ਚੈਨਲ ਪ੍ਰੀਤ ਦਿਓਲ ਵੀਡੀਓਜ਼ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ। ਹੋਰ ਵੀ ਨਵੀਆਂ ਵੀਡੀਓ ਅਪਡੇਟ ਦੇਖਣ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਥੈਂਕ ਯੂ। ਅਤੇ ਵੀਡੀਓ ਦੇਖੋ ਅੱਜ ਦਾ ਮੌਸਮ। ਦੇਖੋ ਕਿੰਨੀ ਹਵਾ ਚੱਲਦੀ ਆ। ਬੜੀ ਠੰਡੀ ਠੰਡੀ ਹਵਾ ਆਉਂਦੀ ਆ। ਸਾਰੇ ਪਾਸੇ ਮਿੱਟੀ ਮਿੱਟੀ ਉੜੀ ਪਈ ਆ। ਬੱਦਲ ਬਹੁਤ ਹੋਇਆ, ਹਨੇਰਾ ਹੋ ਗਿਆ। ਸਾਡਾ ਰੋਜ਼ਰ ਵੀ ਆ ਗਿਆ ਦੇਖਣ। ਰੋਜ਼ਰ ਖੜਾ ਰੋਜ਼ਰ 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 ਹੇ ਜੇ देखो बारिश आ गई।